ਕੀ ਨਾਂ ਸਰ ਤੁਹਾਡਾ? ਸਰ ਮੇਰਾ ਨਾਂ ਗੁਰਵਿੰਦਰ ਸਿੰਘ ਆ, ਪਿੰਡ ਪੁਰਾਣੀਆਂ ਪਾਕੜੀਆਂ, ਜ਼ਿਲ੍ਹਾ ਗੁਰਦਾਸਪੁਰ ਆ ਜੀ। ਠੀਕ ਹੈ ਵੀਰ ਜੀ। ਅਤੇ ਸਰ ਇਹ ਜਿਹੜੀ ਫਸਲ ਤੁਸੀਂ ਦੇਖ ਰਹੇ ਹੋ, ਇਹ ਮੈਂ ਗ੍ਰੀਨ ਪਲਾਂਟ ਬਾਇਓ ਪ੍ਰੋਡਕਟ ਦੇ ਨਾਲ ਤਿਆਰ ਕੀਤੀ ਹੈ। ਇਹਨਾਂ ਦੀ ਸਿਫਾਰਿਸ਼ ਜਿੱਦਾਂ ਇਹਨਾਂ ਮੈਨੂੰ ਦੱਸਿਆ ਸੀ, ਉੱਦਾਂ ਹੀ ਸਾਰੀ ਫਸਲ 'ਤੇ ਉਸੇ ਤਰੀਕੇ ਦੇ ਨਾਲ ਹੀ ਮੈਂ ਟ੍ਰੀਟਮੈਂਟ ਕੀਤਾ। ਅਤੇ ਇੱਕ ਸਾਰ ਝੋਨਾ ਸਾਡਾ ਇੱਕ ਸਾਰ ਹੈ, ਅਤੇ ਇਹਦੀਆਂ ਮੁੰਜਰਾਂ ਵੀ ਬਹੁਤ ਵਧੀਆ ਨਿਕਲੀਆਂ ਨੇ, ਕੋਈ ਵੀ ਪੱਤਲ ਦਾ ਦਾਣਾ ਇਹਦੇ ਵਿੱਚ ਨਜ਼ਰ ਨਹੀਂ ਆ ਰਿਹਾ। ਅਤੇ ਇਹ ਜਿਹੜੀ ਫਸਲ ਹੈ, ਇਹਨੂੰ ਦੂਰੋਂ ਦੂਰੋਂ ਲੋਕ ਵੇਖਣ ਆ ਰਹੇ ਨੇ, ਕਿਉਂਕਿ ਇਹਦੇ ਵਿੱਚ ਬਿਲਕੁਲ ਹੀ ਘੱਟ ਖਾਦ ਦੀ ਵਰਤੋਂ ਕੀਤੀ ਗਈ ਹੈ। ਜਿੰਨੀ ਸਿਫਾਰਿਸ਼ ਕੀਤੀ ਸੀ ਉਨੀ ਹੀ ਪਾਈ ਹੈ। ਬਾਕੀ ਇਸ ਤੋਂ ਇਲਾਵਾ ਇਹਦੇ ਵਿੱਚ ਕੋਈ ਵੀ ਨਦੀਨ ਨਾਸ਼ਕ ਕੀਟਨਾਸ਼ਕ ਨਹੀਂ ਵਰਤਿਆ, ਫਿਰ ਵੀ ਇਹ ਝੋਨਾ ਜਿਹੜਾ ਸਭ ਨੂੰ ਵਧੀਆ ਤੁਸੀਂ ਦੇਖ ਰਹੇ ਹੋ, ਕਿਤੇ ਬਿਲਕੁਲ ਖੜਾ ਹੈ, ਕਿਤੇ ਡਿੱਗਿਆ ਨਹੀਂ, ਹਨੇਰੀ ਦੇ ਨਾਲ ਵੀ ਨਹੀਂ ਡਿੱਗਿਆ, ਬਹੁਤ ਹੀ ਵਧੀਆ ਗਰੋਥ ਹੋਈ ਹੈ ਇਹਦੀ। ਅੱਛਾ, ਤੁਸੀਂ ਨਾਲ ਇੱਕ ਹੋਰ ਵੀ ਸਾਡਾ ਪ੍ਰੋਡਕਟ ਯੂਜ਼ ਕੀਤਾ ਸੀ, PPNP ਯਾਨੀ ਕਿ ਨਿੰਮ ਦਾ ਇੱਕ ਪ੍ਰੋਡਕਟ ਯੂਜ਼ ਕੀਤਾ। ਹਾਂਜੀ ਹਾਂਜੀ, ਉਹ ਯੂਜ਼ ਕਰਨ ਤੋਂ ਬਾਅਦ ਇਹਦੇ ਵਿੱਚ ਬਿਲਕੁਲ ਵੀ ਟਿੱਡਾ ਨਹੀਂ ਵੜਿਆ, ਕੋਈ ਇਹਨੂੰ ਕੋਈ ਪ੍ਰੋਬਲਮ ਨਹੀਂ ਪਈ, ਕੋਈ ਇਹਦੇ ਵਿੱਚ ਸੁੰਡੀ ਨੇ ਕੋਈ ਆਪਣਾ ਪ੍ਰਭਾਵ ਨਹੀਂ ਵਿਖਾਇਆ। ਅੱਛਾ, ਤੁਸੀਂ ਮਤਲਬ ਇਹ ਗਰੋ ਨਾਈਟ੍ਰੋਕਿੰਗ ਜ਼ਮੀਨ ਤੋਂ ਸੋਇਲ ਤੋਂ ਲੈ ਕੇ ਉੱਪਰ ਤੱਕ ਸਾਰੇ ਹੀ ਮਤਲਬ ਪ੍ਰੋਡਕਟਾਂ ਦਾ ਇਹਦੇ ਵਿੱਚ ਯੂਜ਼ ਕੀਤਾ ਹੈ? ਹਾਂਜੀ ਹਾਂਜੀ। ਔਰ ਖਰਚਾ ਵੀ ਤੁਹਾਡਾ ਘੱਟ ਹੋਇਆ? ਹਾਂਜੀ, ਬਹੁਤ ਜ਼ਿਆਦਾ ਘੱਟ ਹੋਇਆ ਜੀ। ਅੱਛਾ, ਡਾਇਆ ਦਾ ਪ੍ਰਯੋਗ ਵਗੈਰਾ ਬਿਲਕੁਲ ਨਹੀਂ ਕੀਤਾ? ਅੱਛਾ, ਡਾਇਆ ਬਿਲਕੁਲ ਯੂਜ਼ ਨਹੀਂ ਕੀਤੀ? ਨਹੀਂ ਜੀ। ਤੇ ਜਿਹੜੀ ਤੁਹਾਡੀ ਪਹਿਲੀ ਹੈ ਕਿਤੇ ਮਤਲਬ ਦੂਰੋਂ ਦੂਰੋਂ ਲੋਕ ਦੇਖਣ? ਹਾਂਜੀ, ਬਹੁਤ ਬਹੁਤ ਦੂਰੋਂ, ਜਿਹਨਾਂ ਨੂੰ ਦੱਸਿਆ ਹੋਇਆ ਵੀ ਇਹਦੇ ਵਿੱਚ ਖਾਦ ਦੀ ਵਰਤੋਂ ਨਹੀਂ ਕੀਤੀ, ਦੂਰੋਂ ਦੂਰੋਂ ਵੇਖਣ ਆ ਰਹੇ ਨੇ। ਅੱਗੇ ਤੁਸੀਂ ਹੋਰ ਫਸਲ ਜਿਹੜੀ ਲਾ ਰਹੇ ਹੋ? ਹਾਂਜੀ ਹਾਂਜੀ, ਸਾਰਾ ਹੁਣ ਇਹਨਾਂ ਦੇ ਨਾਲ ਹੀ ਇਸ ਪ੍ਰੋਡਕਟ ਦੇ ਨਾਲ ਹੀ ਇਹਨੂੰ ਹੀ ਵਰਤ ਕੇ ਅੱਗੋਂ ਵੀ ਜਿੰਨੀ ਵੀ ਫਸਲ ਅਸੀਂ ਤਿਆਰ ਕਰਨੀ ਆ, ਇਹੋ ਹੀ ਪ੍ਰੋਡਕਟ ਵਰਤ ਕੇ ਅਤੇ ਅਸੀਂ ਫਸਲ ਤਿਆਰ ਕਰਨੀ ਆ।